बिस्मिल्लाह रहमान रहीम, अस्सलाम वालेकुम माड़ियो भैनों ते माड़े भ्राओ, कुछ साड़ियाँ सुनो ते कुछ अपनियाँ सुनाओ। गल कुछ इस तरह नहीं है कि मैं बड़े दूर उत्थों नज़र मारी है भाई और जड़े नहीं स्प्रे करी रहे से, क्योंकि कणकां जड़ियाँ न फिलहाल इस लैवल तक पहुँची चुकी हुई हैं कि इन्हें कि हूँ गंदम जिसकी कणकां असं आने उन्हें कि हूँ स्प्रे नहीं जरूरत है, क्योंकि बिच आएगी बूटी ते इस बूटी की सानने वास्ते स्प्रे होनी है लाजमी। तकरीबन फुट फुट जड़ी है ना तकरीबन कणक इस टाइम होई गई है और फिलहाल स्प्रे ना सीजन है, पर मौसम भी इ जाया नज़र आए मिकी मैं है उन्हें कि पकड़ा उन्हें को स्प्रे शप्रे की नहीं। चलो मैं भी थोड़ी जी वीडियो बनाई कि सा टिकटॉक वास्ते, लेकिन भाई और भी नहीं नज़र आए, बिल्कुल खाली मैदान, रड़ा मैदान। नेक्स्ट तकने कोई अजय भी आए दो तीन दिन है, लेकिन माड़े अंदाजे ना यही इलाका जरा नहीं है सारा क्लियर हो चुका है। जड़ी तको थोड़ा थोड़ा कणक मुरझाइया हुई कणक नहीं सॉरी बिच जी बूटी है। ते बाकी असल गल मुद्दा जरा उसनी तरफ अच्छा कि डडयाल टीवी जरा उसने ना चेंज करी तो अदरीस आजम में रखी होया बकायदा, और उसने सुबह अद क्या होया वो बुंग कुछ होया मैं चेक करना रहा। लास्ट एक वीक्स हो गया मैं वीडियो अपलोड नहीं की, जस्ट मैं चेक कर ही रहा सा कि अगर मैं ना चेंज करा तो फिर क्या उसी है, और जिसने उसने असरात से रिएक्शन सा उस एक्शन ने जो रिएक्शन सा वो भी मुझे पता सी क्या सी है। खैर जोड़ा रिएक्शन अच्छा सा वो अच्छा ही अच्छा सा, और मैं काफ़ी टाइम हो गया दोस्तों की बाही रहा सा क्योंकि मैंने कहा ऐसा पहले आगाह करी ओड़ा, लेकिन कुछ दोस्त जहर हर टाइम ऑनलाइन नहीं होने उन्हें कि नहीं पता सी। तो जरा रिएक्शन होया एक्शन ना वो ये होया कि अनसबसक्राइब बहुत सारे दोस्तों करी ओड़े चैनल जोड़ा कि बनना भी सा, अगर मैं भी होना हाँ तो सी जगह तो मैं भी तैयार है अनसबसक्राइब करा, क्योंकि मैं डडयाल टीवी ना सबसक्राइबर हाँ, अदरीस आजम ना सबसक्राइबर ना। तो गल बड़ी पॉइंट आई है बेहतरीन किस्म नहीं है, लेकिन माड़ा जरा ना चेंज करने ना मकसद सा वो उसने पिछले बहुत सारे वजूहत ही मैं चाहना सा कि मैं उसकी डिस्कस बड़े अरसे बात करा, लेकिन जरा सिस्टम जाई रहा उसने बिच ये फिर डिस्कस करना थोड़ा जा लाजमी बनी गया। तो कुछ बेहने या तो डिस्कस करने के खली तो फिर मज़ा नहीं अच्छा जरा बाने ना सकी। हाँ जी तो बई तो मैं गल करने की कोशिश की है, लेकिन पता नहीं क्या मैं उस जज्बे नाल तुसा नाल मुहातिब ना हो सकया जिसने नाल मैं होने की कोशिश करी रहा सा। पता नहीं क्या वजह है इसने पीछे शायद पराठे ज़्यादा खाई ओड़े, क्योंकि खाला जाना है वे कराची सू, कद गोभी ले पराठे, कद कीमे ले पराठे, तो कद किसने पराठे, तो कद किसने पराठे, शायद पराठियाँ ना सारा परौंठिया ना के गुफ्तगू च थोड़ा जा सा चढ़ी जाना है। तो इसने सुला आने खाई हैं अजय भी दूसरे पराठे जड़े उन्हें सा गले, तो मैं भी शायद मैं भी कोई होर भी हो सकना मसला, शायद बेही तो उस तरीके नाल ना पहुंची सकना जिस तरह बंदा खड़े हुई तो जज्बात ना मुजाहरा कर सकना। लिहाजा छोड़ो इस गल्ला की मुद्दे नहीं तरफ अच्छे फिर एक बारी डडयाल टीवी बेसिकली तुसें कि दसा चेंज ना खत्म नहीं होया, चेंज होया खत्म नहीं होया। डडयाल टीवी राशिद साहब ने उस दिन गुफ्तगू करी रहे, राशिद साहब ने बड़ी पॉइंट वाली गल की सी, उन्हें ऐसा डडयाल टीवी ब्रांड बनी चुके है और ब्रांड जड़ा है ना कदे खत्म नहीं होना, ना खत्म हो सकना, लेकिन ब्रांड जड़ा है ना वो खत्म होना थोड़ा जहा मुश्किल होना आस्ता आस्ता होना, लेकिन ये भी आस्ता आस्ता भी नहीं होने लगा। ये भी तुम्हें दसा क्योंकि फेसबुक पर साढ़े फॉलोअर्स जिनी तादाद है ना जी 50,000 है और सारे डडयाल टीवी ने ना नाल है, लेकिन जेडे यूट्यूब पर से वो तकरीबन 8,000 इस टाइम है। इन्हें की चेंज करना साढ़े वास्ते ईजी सा, क्योंकि नैक्सट पांच छे का बना दो तीन स्टैप भी अगर और असं चले जाने अगर तो फिर इन्हें चेंज करना नामुमकिन हो जाए, क्योंकि फिर उस ऑडियंस काफ़ी ज़्यादा हो जानी, फिलहाल वक्ती तो अजय थोड़ी है इन्होंने रिएक्शन ना सामना कर ही सकने जिसल, लेकिन ऑडियंस ज़्यादा हो जानी फिर उसने रिएक्शन का सामना करना बड़ा मुश्किल हो जाना। तो ना चेंज करने पिछले जी फस्ट रीज़न सी ना वो ये सी कि जड़ा कंटेंट डडयाल टीवी शुरू किया सा वो कंटेंट तकरीबन ऑलमोस्ट बहुत सारे यूट्यूबर जड़े डडयाल विच सेम जाई रहा, सारे ना सेम जाई रहा, आज़ाद टीवी इसने सु इलावा समलोठा टीवी यासर भाई ना और डडयाल टीवी साढ़े दनान भाई होर आया, तो इसने सु इलावा खादमाबाद टीवी सागर भाई होर आना, इसने सु इलावा डडयाल वाइंस डडयाल एक सॉरी रिसेंटली एक नया चैनल ओपन होया मीरपुर टीवी HD साढ़े मोहतरम अदीब भाई होर आना, जिन्हें के इस डडयाल टीवी नाल ही साढ़े रे पहले वीडियो बिच पहली जिसका शुरुआत हुई है, क्योंकि कंटेंट बेसिकली उन्होंने सारा
ਤਾਂ ਇਸ ਨੇ ਸਲਾਹ ਉਹਨਾਂ ਸ਼ੁਰੂ ਕੀਤਾ, ਮੈਂ ਸੋਚਿਆ ਰਿਕੁਐਸਟ ਵੀ ਕੀਤੀ ਸੀ ਕਿ ਉਹਨਾਂ ਨੇ ਅੱਛਾ ਚੈਨਲ ਲਾਜ਼ਮੀ ਵਿਜ਼ਿਟ ਕਰਨਾ ਅਤੇ ਸਬਸਕ੍ਰਾਈਬ ਵੀ ਕਰਨਾ, ਕਿਉਂਕਿ ਆ ਗਏ ਜਿਹਨੇ ਮੈਦਾਨ ਵਿੱਚ ਮੌਲਾਨਾ ਸਾਹਿਬ ਵੀ। ਅਤੇ ਇਸ ਨੇ ਸੋ ਇਲਾਵਾ ਬਾਕੀ ਕਿਉਂਕਿ ਸੇਮ ਕੰਟੈਂਟ ਜਾਈ ਰਿਹਾ ਸੀ ਸਾਰਿਆਂ ਨੇ, ਇੱਕ ਚੀਜ਼ ਅਸਾਂ ਪੇਸ਼ ਕਰ ਰਹੇ ਸੀ, ਇੱਕ ਤਰੀਕੇ ਨਾਲ ਅਸਾਂ ਪੇਸ਼ ਕਰੀ ਰਹੇ ਸੀ। ਮੈਂ ਜਿਸ ਲਈ ਇੱਕ ਵੀਡੀਓ ਲਾਉਣਾ ਆ, ਬੇਸਿਕ ਮੈਂ ਸਮਝਾਉਣਾ ਆ, ਬਾਣੇ ਨਾ ਮਤਲਬ ਸਮਝਾਉਣਾ, ਮੈਂ ਵੀਡੀਓ ਜਿਸ ਲਈ ਟਾਈਮ ਲਾਉਣਾ ਹੈ ਨਾ, ਜਿਸ ਲਈ ਸੇਮ ਕੰਟੈਂਟ ਸੋ ਇੱਕ ਚੀਜ਼ ਤੱਕ ਨਹੀਂ ਹੋਣਾ। ਯੂਟਿਊਬ ਵਾਲੇ ਨਾ ਐਸੀ ਕੋਈ ਨਾ ਰੱਖਿਆ ਵਾ ਸਿਸਟਮ ਕਿ ਉਹਨੇ ਪਤਾ ਲਈ ਜਾਣਾ ਬੰਦਾ ਇਸ ਰਿਲੇਟਿਡ ਚੀਜ਼ ਤੱਕਣਾ ਆ, ਫਿਰ ਉਹ ਨੀਚੇ ਉਹ ਉਹਨਾਂ ਦੀਆਂ ਵੀਡੀਓ ਵੀ ਸਾਰੀਆਂ ਨਹੀਂ ਆਈ ਜਾਣੀਆਂ, ਕਿਉਂ ਕਿ ਉਹ ਸਾਡੇ ਰਿਲੇਟਿਡ ਹੈ। ਤਾਂ ਸਾਨੂੰ ਚਾਹੇ ਸਬਸਕ੍ਰਾਈਬਰ ਹੋ ਜਾਂ ਨਾ ਹੋ, ਉਹਨਾਂ ਕੀ ਸਬਸਕ੍ਰਾਈਬ ਕੀਤਾ ਹੋਇਆ ਨੇ। ਅਤੇ ਇਸ ਵਜ੍ਹਾ ਤੋਂ ਫਿਰ ਕਿਹਾ ਸਾ ਕਿ ਸਾਰਿਆਂ ਨੂੰ ਕੰਟੈਂਟ ਜਿਸ ਲਈ ਸੇਮ ਆਈ ਰਿਹਾ ਹੋਣਾ, ਫਿਰ ਇੱਕ ਤਾਂ ਤੁਸੀਂ ਵੀ ਬੋਰ ਹੋਣੇ ਹੋ, ਦੂਸਰਾ ਅਸਾਂ ਕੀ ਵੀ ਉਹ ਚੀਜ਼ ਜਿਹੜੀ ਹੈ ਨਾ ਡਿਸਟਰਬ ਕਰਨੀ, ਮਤਲਬ ਕਿ ਮੈਂ ਡਿਸਟਰਬ ਕਿਸ ਲਿਹਾਜ਼ ਨਾਲ ਕਰਨੀ ਹੈ ਕਿ ਮੈਂ ਹੁਣ ਬੇਸਿਕਲੀ ਇੱਕ ਜਗ੍ਹਾ ਪਰ ਬਣਾਈ ਆਇਆ, ਮਤਲਬ ਕਿ ਅਦੀਬ ਆਈ ਇੱਕ ਜਗ੍ਹਾ ਪਰ ਵੀਡੀਓ ਬਣਾਈ ਹੈ, ਸਾਗਰ ਸਾਹਿਬ ਇੱਕ ਜਗ੍ਹਾ ਬਣਾਈ ਹੈ, ਇਦਨਾਨ ਸਾਹਿਬ ਬਣਾਈ ਹੈ ਵੀਡੀਓ ਇੱਕ ਜਗ੍ਹਾ ਨਹੀਂ, ਕੁਛ ਚੀਜ਼ਾਂ ਨਹੀਂ, ਫਿਰ ਦੁਬਾਰਾ ਮੈਂ ਉੱਥੇ ਜਾਣਾ ਹੈ, ਫਿਰ ਵੀਡੀਓ ਬਣਾਉਣਾ ਆ। ਹੁਣ ਮੈਂ ਬਣਾਈ ਤਾਂ ਇੱਥੇ ਵੀਡੀਓ, ਲੇਕਿਨ ਉਹ ਸੀਖ ਆਇਆ ਕਿ ਲੇਕਿਨ ਮੈਂ ਕਿਸ ਚੀਜ਼ ਨਾਲ ਕਿਸ ਤਰੀਕੇ ਨਾਲ ਪੇਸ਼ ਕਰਦਾ, ਮੈਂ ਕਿਹਾ ਬਸ ਸਾਰੀਆਂ ਚੀਜ਼ਾਂ ਇੱਕ ਬਾਈਆਂ ਹੋ ਸਨ, ਸੇਮ ਸਾਰਾ ਚੀਜ਼ਾਂ ਹੋ ਸਨ, ਫਿਰ ਇਸ ਮਾਰੇ ਚੱਲੇ ਨਾ ਤੁਸੀਂ ਵੀ ਆਖੋਗੇ ਇਹ ਚੀਜ਼ ਤੱਕੀ ਵੀ, ਫਿਰ ਕਹਿ ਤੱਕਾਂ ਬਾਰ ਬਾਰ। ਅਤੇ ਇਹ ਚੀਜ਼ ਸੀ ਬੇਸਿਕਲੀ ਜਿਹੜਾ ਕਿ ਡਿਸਟਰਬ ਹੋਈ ਹੈ, ਇਸ ਵਜ੍ਹਾ ਤੋਂ ਮੈਂ ਫਿਰ ਚੈਨਲ ਦਾ ਨਾਂ ਚੇਂਜ ਕੀਤਾ ਆ। ਲੇਕਿਨ ਜ਼ਾਹਿਰ ਮੈਂ ਦੋਸਤਾਂ ਸਾਰਿਆਂ ਨਾਲ ਰਾਬਤੇ ਵਿੱਚ ਸਾਂ, ਕਿਉਂਕਿ ਬਹੁਤ ਜ਼ਿਆਦਾ ਦੋਸਤ ਜਿਹੜੇ ਸਾਡੇ ਨਾਲ ਸਬਸਕ੍ਰਾਈਬਰ ਵੀ ਹੈ, ਫਿਰ ਰਾਬਤੇ ਵਿੱਚ ਵੀ ਹੋਣੇ ਬਜ਼ਰੀਆ ਵਟਸਐਪ ਇੰਸਟਾਗ੍ਰਾਮ, ਮਤਲਬ ਰਾਬਤੇ ਵਿੱਚ ਹੋਣੇ, ਉਹਨਾਂ ਕਿ ਵੀ ਮੈਂ ਸਾਰਿਆਂ ਕੀ ਦੱਸੀ ਚੁੱਕਿਆ ਸਾਂ ਪਹਿਲੇ ਕਿ ਮੈਂ ਨਾਂ ਚੇਂਜ ਕਰੀ ਰਿਹਾ। ਫਿਰ ਤੁਸਾਂ ਦੋਸਤਾਂ ਦੀ ਵਜ੍ਹਾ ਸੀ ਇਸ ਕਿ ਉਹ ਆਪਣੇ ਤਰੀਕੇ ਨਾਲ ਪੇਸ਼ ਕਰੀ ਰਹੇ, ਤੁਸੀਂ ਆਪਣੇ ਤਰੀਕੇ ਨਾਲ ਪੇਸ਼ ਕਰ ਸਕੋ, ਇਦਨਾਨ ਸਾਹਿਬ ਆਪਣੇ ਤਰੀਕੇ ਨਾਲ ਪੇਸ਼ ਕਰਦਾ। ਦੇਖੋ ਜੀ ਆਉਂਦੀ ਕਹਿਣ ਸਰਾਂਦੀ ਸਿਓ ਜਾਂ ਪਾਉਂਦੀ ਸਿਓ, ਲੱਖ ਜਿਹੜਾ ਨਾ ਵਿਛਕਾਰੇ ਜਚਣਾ, ਚੀਜ਼ ਅਸੀਂ ਕਹਿ ਪੇਸ਼ ਕਰਨੀ ਹੈ ਅਤੇ ਬਾਣਾ ਵੀ ਬਾਰ ਬਾਰ ਉਹ ਹੀ ਹੈ। ਤਾਂ ਬਿਹਤਰ ਹੀ ਇਹ ਨਹੀਂ ਕਿ ਖੱਟ ਸੂ ਬੈੱਡ ਪਰ ਆਈ ਜਾਇਆ ਜਾਏ, ਚੇਂਜ ਕੀਤਾ ਜਾਏ ਸਿਸਟਮ। ਅਤੇ ਇਸ ਵਜ੍ਹਾ ਤੋਂ ਮੈਂ ਫਿਰ ਆਖਿਆ ਕਿ ਇਸ ਵਾਰੋਂ ਮਾਜ਼ਰਤੀ ਹੈ ਸੋਨਾ ਜਨਾਬ, ਲਗਾਓ ਸੀ ਤੁਸਾਂ ਕਿ ਮਹਿਸੂਸ ਹੋਇਆ ਸੀ, ਇਸ ਵਜ੍ਹਾ ਤੋਂ ਮੈਂ ਫਿਰ ਤੁਹਾਨੂੰ ਕੋਲ ਮਾਜ਼ਰਤ ਕਰਨਾ ਹੈ, ਕਿਉਂਕਿ ਤੁਸਾਂ ਡਡਿਆਲ ਟੀਵੀ ਨੇ ਸਬਸਕ੍ਰਾਈਬਰ ਸੇ ਹੋ, ਅਦਰੀਸ ਆਜ਼ਮ ਨੇ ਸਬਸਕ੍ਰਾਈਬਰ ਨਾ ਸੇ, ਮੈਂ ਪਹਿਲੇ ਵੀ ਇਸਨੀ ਤਸਲੀਮ ਕਰੀ ਚੁੱਕਿਆ ਹਾਂ ਆਪਣੀ ਜਿਹੜੀ ਗਲਤੀ ਹੈ। ਅਤੇ ਲਿਹਾਜ਼ਾ ਕੋਸ਼ਿਸ਼ ਕਰ ਸਕਾਂ ਕਿ ਨਏ ਅੰਦਾਜ਼ ਨਾਲ ਤੁਸਾਂ ਦੇ ਸਾਹਮਣੇ ਨਏ ਤਰੀਕੇ ਨਾਲ ਜਿਹੜੀ ਚੀਜ਼ ਹੈ ਨਾ ਉਹ ਤੁਸਾਂ ਦੇ ਸਾਹਮਣੇ ਪੇਸ਼ ਕੀਤੀ ਜਾਏ। ਅਤੇ ਬਾਕੀ ਡਡਿਆਲ ਟੀਵੀ ਜਿਹੜਾ ਹੈ ਨਾ ਖਤਮ ਨਹੀਂ ਹੋਇਆ, ਮੈਂ ਤੁਸੀਂ ਦੱਸਿਆ ਉਸਨੇ ਜਾਂ ਇੱਕ ਹੋਰ ਲਹਿਦਾ ਚੈਨਲ ਬਣਾਇਆ ਸਾਂ, ਔਰ ਇਨਸ਼ਾਅੱਲਾ ਉਸ ਤਰੀਕੇ ਦੀਆਂ ਵੀਡੀਓ ਵੀ ਅਸਾਂ ਬਣਾਇਆ ਕਰ ਸਾਂ, ਨਾ ਛੋੜਨੇ, ਕਿਉਂਕਿ ਬਹੁਤ ਸਾਰੇ ਦੋਸਤਾਂ ਫਿਰ ਫਰਮਾਇਸ਼ ਕੀਤੀ ਸੀ ਕਿ ਤੁਸਾਂ ਜਾਰੀ ਰੱਖੋ ਜਾਰੀ ਰੱਖੋ। ਫਿਰ ਇਸ ਨਾਲ ਬੇਸਿਕਲੀ ਇਹ ਲੋੜਿਆ ਕਿ ਨਵਾਂ ਚੈਨਲ ਉਸੇ ਨੇ ਨਾਲ ਹੀ ਡਡਿਆਲ ਟੀਵੀ ਨਾ ਜਾਂ ਖਤਮ ਕੀਤਾ, ਉਸੇ ਨਾਲ ਚੈਨਲ ਡਡਿਆਲ ਟੀਵੀ ਇੱਕ ਹੋਰ ਚੈਨਲ ਬਣਾਈ ਉੜਿਆ, ਇਸ ਦਰੀਸ ਆਜ਼ਮ ਹੋਈ ਗਿਆ ਉਹ ਡਡਿਆਲ ਟੀਵੀ ਆਈ ਗਿਆ। ਲੇਕਿਨ ਇਹ ਕਿ ਉਸ ਕਿਉਂ ਅਸਾਂ ਕਿ ਨਵੇਂ ਸਿਰੇ ਸੋ ਰਨ ਕਰਨਾ ਪੈ ਸੀ ਹੈ, ਔਰ ਉਸੇ ਤਰੀਕੇ ਦੀਆਂ ਵੀਡੀਓ ਜਿਹੜੀਆਂ ਨਾ, ਚਲੋ ਕੋਸ਼ਿਸ਼ ਕਰ ਸਕਾਂ ਕਿ ਉਹ ਵੀ ਨਾਲ ਨਾਲ ਕੰਮ ਜਿਹੜਾ ਹੈ ਨਾ ਜਾਰੀ ਰੱਖਿਆ ਜਾਏ। ਹੁਣ ਅਸੀਂ ਫੋਰਸ ਨਾ ਕਰਨਾ ਕਿ ਤੁਸੀਂ ਉਸਨੇ ਪਰ ਜਾਣਾ ਆ, ਕਿਉਂ ਕਿ ਉਸਨੇ ਪਰ ਉਸ ਤਰੀਕੇ ਦੀਆਂ ਵੀਡੀਓ ਜਿਸ ਤਰੀਕੇ ਦੀਆਂ ਰੈਗੂਲਰ ਵੀਡੀਓ ਅੱਛੀਆਂ ਸੀ ਸ਼ਾਇਦ ਨਾ ਅੱਛਣ ਜਿਹੜੀਆਂ ਕਿ ਇਸਨੇ ਪਰ ਅੱਛਣ ਹੈ। ਅਤੇ ਲਿਹਾਜ਼ਾ ਸਪੋਰਟ ਕਰਨੀ ਤੁਸਾਂ, ਤਾਂ ਉਸਕੀ ਵੀ ਅਗਰ ਕਰਨਾ ਤਾਂ ਕਰੀ ਕਿਨੋ, ਮੈਂ ਰੋਕਣਾ ਨਾ ਤੁਸਾਂ ਕੀ, ਕਿਉਂਕਿ ਬਾਕੀ ਸਬਸਕ੍ਰਾਈਬਰ ਨਹੀਂ ਥਾ ਗੱਲ ਆਈ ਸੀ, ਬਹੁਤ ਸਾਰੇ ਸਬਸਕ੍ਰਾਈਬਰ ਉੱਪਰ ਚਲੇ ਗਏ, ਮਤਲਬ ਕਿ ਇੱਕ ਜਿਹੜਾ ਰਿਐਕਸ਼ਨ ਆਇਆ ਨਾ ਚੈਨਲ ਨਾ, ਮਤਲਬ ਕਿ ਡਾਊਨ ਹੋਈ ਗਏ ਸਬਸਕ੍ਰਾਈਬਰ ਕਾਫੀ ਜ਼ਿਆਦਾ। ਲੇਕਿਨ ਨੈਕਸਟ ਜਿਸਲੇ ਮੈਂ ਦੋ ਤਿੰਨ ਦਿਨ ਬਾਅਦ ਤੱਕ ਕਿਹਾ, ਤਾਂ ਫਿਰ ਦੁਬਾਰਾ ਉਸਨੇ ਉਸ ਜ਼ਿਆਦਾ ਸਬਸਕ੍ਰਾਈਬਰ ਰਫਤਾਰੀ ਨਾਲ ਸਬਸਕ੍ਰਾਈਬਰ ਨਾਲ ਜਿਹੜੇ ਹੋਣਾ ਨਾ ਉੱਥੇ ਐਨਲੈਸਟਿਕ ਜੀ ਹੋਣੀ ਹੈ, ਰੇਸ਼ੋ ਹੋਣੀ ਉਹ ਦੱਸਣੇ ਅਪਰ ਹੋਈ ਗਈ ਰੇਸ਼ੋ ਜਿਹੜੀ ਹੋਣੀ ਪਰਸੈਂਟੇਜ। ਫਿਰ ਮੈਂ ਚੈੱਕ ਕੀਤਾ, ਮੈਂ ਪਤਾ ਨਹੀਂ ਕਿਆ ਵਜ੍ਹਾ ਸ਼ਾਇਦ ਜਿੰਨਾ ਅਨਸਬਸਕ੍ਰਾਈਬ ਕੀਤਾ ਫਿਰ ਦੁਬਾਰਾ ਉਹਨਾਂ ਸਬਸਕ੍ਰਾਈਬ ਕਰੀ ਉੜਿਆ, ਜਾਂ ਕੋਈ ਨਵੇਂ ਦੋਸਤ ਆਏ ਕੁਸੇ ਕਿ ਕੋਈ ਵੀਡੀਓ ਚੰਗੀ ਲੱਗੀ ਗਈ ਹੈ। ਖੈਰ ਤੁਸਾਂ ਮਾਰਿਓ ਕਿ ਜਿਹੜਾ ਅਨਸਬਸਕ੍ਰਾਈਬ ਕਰੀ ਉੜਿਆ ਪਤਾ ਕੋ ਨਹੀਂ ਚੱਲਣਾ ਕੁਛ ਅਨਸਬਸਕ੍ਰਾਈਬ ਕਰੀ ਉੜਿਆ, ਇਹ ਤੁਸਾਂ ਮਾਰਿਓ ਬਿਹਤਰੀਨ ਚੀਜ਼ ਹੈ। ਲਿਹਾਜ਼ਾ ਚੁੱਪ ਚੁਪੀਤਾ ਵੀ ਬੰਦਾ ਆਖਣਾ ਨਾ, ਕੋਈ ਮਾਇੰਡ ਕਰੀ ਜਾਣੇ ਮਾਸਟਰ ਉੜ ਕੇ, ਅਸਾਂ ਡਡਿਆਲ ਟੀਵੀ ਨਾਲ ਸਿਆ ਤਾਂ ਹੁਣ ਮਾਸਟਰ ਮਾਇੰਡ ਕਰ ਸਨ, ਕੋਈ ਗੱਲ ਨਹੀਂ, ਕੋਈ ਮਸਲਾ ਨਹੀਂ, ਕੋਈ ਸਮੱਸਿਆ ਹੀ ਨਹੀਂ ਹੈ। ਅਤੇ ਬਾਕੀ ਖੁਸ਼ ਰਹੋ ਅਤੇ ਖੁਸ਼ ਰੱਖੋ, ਇਨਸ਼ਾਅੱਲਾ ਨਵੇਂ ਤਰੀਕੇ ਨਾਲ ਤੁਹਾਡੇ ਸਾਹਮਣੇ ਪੇਸ਼ ਹੋਣੇ ਰਹੇ ਸਾਂ। ਹੁਣ ਜੁਲੇ ਹਾਂ, ਹੱਥ ਸ਼ੱਤ ਕਰਾਉਣੇ ਆ, ਬੋਬੋ ਜਿਹੜੀ ਹੈ ਨਾ ਆਖ ਸੀ ਕਿ ਜੈਕਟ ਸ਼ੈਕਟ ਤਾਂ ਲੱਗੀ ਗਈ, ਲੇਕਿਨ ਹੱਥ ਜਿਹੜਾ ਹੈ ਨਾ ਫਿਰ ਵੀ ਨਹੀਂ ਹੋਇਆ, ਮੈਂ ਆਖਿਆ ਸਾ ਬਾਰ ਬਾਰ ਆਖਿਆ ਸਾ। ਅਸਲ 'ਚ ਅੱਜ ਲਾਸਟ ਡੇ ਹੈ ਛੁੱਟੀ ਨਾ, ਤਕਰੀਬਨ ਲਾਸਟ ਹੀ ਆਹੀ ਕਿ ਨਾ ਵੀਕਐਂਡ ਹੈ, ਅੱਜ ਹਫ਼ਤਾ ਆ, ਕੱਲ੍ਹ ਸੰਡੇ ਆ, ਤਾਂ ਪਰਸੋਂ ਮੰਡੇ, ਪਰਸੋਂ ਦੁਬਾਰਾ ਸਕੂਲ, ਅਤੇ ਸਕੂਲ ਲਈ ਜਾ ਸਨ। ਅਗਰ ਮੈਂ ਵੀਡੀਓ ਅੱਜ ਨਾ ਰਿਕਾਰਡ ਕਰਨਾ ਤਾਂ ਸ਼ਾਇਦ ਬੜੀ ਹੀ ਜ਼ਿਆਦਾ ਡਿਲੇ ਹੋ ਜਾਏ। ਅੱਲਾਹ ਹਾਫਿਜ਼, ਜੁਲੇ ਆਉਣ, ਬਾਏ ਬਾਏ। ਮਾੜਾ ਪਣ ਸਿੱਖ ਤੂੰ ਮਜ਼ਮਾ, ਓ ਮਾਇਆ ਟੁੱਟਿਆ ਦਿੰਦਿਆਂ।
ਨੈਣ ਨਾਲ।